बाय मम्मी, मैं जा रही हूँ। कहाँ कहाँ मम्मी बेचारी को सुनी, मैंने रोटी बना रही है। एक्चुअली मम्मी उन्होंने जाना है अभी लुधियाने किसी काम ना। सबसे पहले तो सारे ने सत श्रीकाल, गुड मॉर्निंग, वेलकम बैक एक और वधिया जब लोग सर अपना चैनल मिस्टर निक्सिस रियल। उठ के लड्डू, इतनी देर दी उठी नहीं, मैं उठा रही थी है, हूँ मैं जान लगी हाँ तो उठ गई। चल मम्मा जा रही है, ओके बाय, शाम में मिलूंगी मम्मा, ठीक है, लव यू। आई मी चोनी, मैं चोनी उठ गई मम्मी थोड़ी पिद्दी, ठीक है चलो जा रही हूँ मैं, बाय, शाम में मिलेंगे ना, उन्होंने जाना है लुधियाने किसी काम। हाँ लड्डू बाय। नहीं बेटा मम्मा जा रही, लेट हो गई ऑलरेडी, कुछ कह रही है। हाँ हैं ठीक है, ओके पक्का डन, बाय, ले आऊंगी। पापा रेडी हो गए हैं, मम्मी नाश्ता बना रही है, अभी रोटी खा के जावांगे। तो अभी तक भी पता नहीं, अज भी मैं अपने नाम ना जावांगी क्योंकि ऑब्वियसली लोग निकल रहे हैं है ना, लेट हो जाएंगे, टाइम नहीं है वहाँ छेड़न का मैनू। सो मैम मैंने लैके जाएगी अज, उन्होंने नाल भी जावे चाहना काम से। वैसे अच्छा आपा कल भी मैं तो दस से अंदर बैठे रहने ना, पता नहीं चलता, वैसे बाहर बहुत ज़्यादा गर्मी है। उस दिन मैं हरजी ना जो चैलेंज किया ना, मेरी थाई इतनी ज़्यादा दर्द कर रही है ना, तो सीढ़ियाँ ना चढ़िया जाता ना उतरिया जाता, प्रॉब्लम ही हुई पी है। चलो ओह देखो चिड़ी, दिल्ली चिड़िया देखने नहीं मिल रही, इतने चिड़िया बहुत देखने मिल रही ने। लापा कुंडा ਇੱਥੇ ਚਿੜੀਆਂ ਬਹੁਤ ਦੇਖਣ ਨੂੰ ਮਿਲਦੀਆਂ, ਦਿੱਲੀ ਚਿੜੀਆਂ ਦੇਖਣ ਨੂੰ ਨਹੀਂ ਮਿਲਦੀਆਂ। ਅਤੇ ਪੋਲਿਊਸ਼ਨ ਕਰਕੇ ਦਿੱਲੀ 'ਚ ਬਹੁਤ ਜ਼ਿਆਦਾ ਹੋ ਗਿਆ। ਜਦੋਂ ਲੋਕਡਾਊਨ ਲੱਗਾ ਸੀ ਨਾ, ਉਦੋਂ ਜਲੰਧਰ ਇੱਥੋਂ ਸਾਡੀ ਛੱਤ ਤੋਂ ਪਹਾੜ ਦਿਖਣੇ ਵੀ ਚਾਲੂ ਹੋ ਗਏ ਸੀਗੇ, ਇੱਕਦਮ ਸਾਫ਼ ਸੁਥਰੀ, ਇਸ ਤੋਂ ਜ਼ਿਆਦਾ ਚਿੜੀਆਂ ਦਿਖਦੀਆਂ ਸੀ। ਅਤੇ ਚਲੋ ਮੈਂ ਸਾਰੀਆਂ ਗੱਲਾਂ ਤੁਹਾਡੇ ਨਾਲ ਸ਼ਾਮੀ ਕਰੂੰਗੀ, ਉਦ ਤੱਕ ਤੁਸੀਂ ਸਾਰੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਨੂੰ ਸ਼ਾਮੀ ਮਿਲਾਂਗੇ, ਠੀਕ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ, ਮਿਸਟਰ ਐਂਡ ਮਿਸਿਜ਼ ਰਿਹਰਸ। ਅੱਜ ਟਾਈਮ ਹੋ ਗਿਆ ਹੋਇਆ 12, ਅੱਜ ਮੈਂ ਅਸੀਂ ਕਿਸੇ ਕੰਮ ਤੋਂ ਜਾਣਾ ਸੀ ਲੁਧਿਆਣੇ, ਪਰ ਅਸੀਂ ਲੁਧਿਆਣੇ ਨਹੀਂ ਗਏ ਬਿਕੋਜ਼ ਜਿਨ੍ਹਾਂ ਨੂੰ ਮਿਲਣ ਜਾਣਾ ਸੀ ਨਾ, ਅਤੇ ਉਹਨਾਂ ਨੂੰ ਅਸੀਂ ਫੋਨ ਕੀਤਾ, ਉਹ ਕਹਿੰਦੇ ਕਿ ਅੱਜ ਅਸੀਂ ਫ੍ਰੀ ਨਹੀਂ ਹਾਂ, ਤੁਸੀਂ ਅੱਜ ਨਹੀਂ ਆਓ, ਤੁਸੀਂ ਇਲੈਕਸ਼ਨ ਤੋਂ ਬਾਅਦ ਆਉਣਾ। ਹੁਣ ਅਸੀਂ ਇਲੈਕਸ਼ਨ ਤੋਂ ਬਾਅਦ ਜਾਣਾ, ਅਤੇ ਉਸ ਚੱਕਰ ਦੇ ਵਿੱਚ ਸਵੇਰੇ ਸਵੇਰੇ ਸਾਰੇ ਕੰਮ ਖਤਮ ਹੋ ਗਏ, ਅਤੇ ਫਿਰ ਸੀਗਾ ਏਸੀ ਦਾ ਇਹ ਲੱਗਣ ਵਾਲਾ, ਹਰਜੀ ਗੋਲੂ ਅਤੇ ਜੀਤ ਉਹਨਾਂ ਦੇ ਕਮਰੇ ਦੇ ਵਿੱਚ ਏਸੀ ਦਾ ਲੱਗਣਾ ਸੀਗਾ ਟਰਾਂਸਫਾਰਮਰ। ਫਿਰ ਅਸੀਂ ਸੋਚਿਆ ਚਲੋ ਦੇਰ ਸਹੀ, ਲੇਕਿਨ ਚਲੋ ਇਹੀ ਕੰਮ ਕਰਾ ਲੈਂਦੇ ਹਾਂ। ਫਿਰ ਅਸੀਂ ਏਸੀ ਦਾ ਕੰਮ ਕਰਾਉਣ ਲੱਗ ਗਏ, ਅਤੇ ਸਾਰਾ ਕੰਮ ਕਰਦੇ ਕਰਦੇ ਇਹ ਟਾਈਮ ਆ ਗਿਆ, ਅਤੇ ਸਾਰਾ ਕੰਮ ਹੋ ਗਿਆ। ਟਿਊਬ ਦੇਖ ਰਹੇ ਹੋ ਤੁਸੀਂ ਜਿਹੜੀ ਇੰਨੀ ਚਮਚਮ ਕਰ ਰਹੀ ਹੈ, ਅੱਜ ਇਹ ਟਿਊਬ ਵੀ ਚੇਂਜ ਹੋ ਗਈ। ਅੱਜ ਸਾਰੇ ਕੰਮ ਛੋਟੇ ਛੋਟੇ ਜਿਹੜੇ ਬਿਜਲੀ ਦੇ ਕੰਮ ਕਰਨ ਵਾਲੇ ਸੀ ਸਾਰੇ ਕੰਮ ਹੋ ਗਏ, ਅਤੇ ਮੈਂ ਬਣਾ ਰਹੀ ਹਾਂ ਹੁਣ ਰੋਟੀ। ਮੈਂ ਬਣਾਈ ਹੈ ਭਿੰਡੀ, ਮਿਸਟਰ ਭਿੰਡੀ, ਭਿੰਡੀਆਂ ਸਾਡੀਆਂ ਬਣ ਗਈਆਂ ਨੇ, ਅਤੇ ਇੱਕ ਕੁਲਚੇ ਮੈਂ ਚੜਾ ਦਿੱਤੀ ਹੈ ਦਾਲ ਮੂੰਗੀ ਮਸਰਾਂ ਦੀ। ਕਰਜੀ ਕਹਿੰਦਾ ਮੰਮੀ ਦਾਲ ਵੀ ਬਣਾ ਲਓ, ਮੈਂ ਕਿਸੇ ਨੂੰ ਦਾਲ ਵੀ ਬਣਾ ਲੈਂਦੇ ਹਾਂ। ਅਸੀਂ ਰੱਖੀ ਹੈ ਦਾਲ ਅਤੇ ਨਾਲ ਬਣ ਗਈਆਂ ਨੇ ਭਿੰਡੀਆਂ, ਅਤੇ ਅਸੀਂ ਇਹਨਾਂ ਨੂੰ ਕਰਾਂਗੇ ਇੰਜੋਏ। ਤੁਸੀਂ ਅੱਜ ਕੀ ਬਣਾਇਆ ਦੱਸਿਓ, ਅਤੇ ਸਮਝ ਨਹੀਂ ਆਉਂਦੀ ਨਾ ਗਰਮੀਆਂ ਦੇ ਵਿੱਚ ਬਣਾਉਣਾ ਕੀ ਹੈ, ਸਰਦੀਆਂ ਗਰਮੀਆਂ ਦਾ ਜਨਾਨੀਆਂ ਦਾ ਇੱਕੋ ਹੀ ਹਾਲ, ਸਬਜ਼ੀ ਕੀ ਬਣਾਉਣੀ ਹੈ ਕੀ ਨਹੀਂ ਬਣਾਉਣੀ ਕੁਛ ਨਹੀਂ ਸਮਝ ਆਉਂਦਾ। ਸਭ ਤੋਂ ਵੱਡਾ ਮਿਸ਼ਨ ਹੁੰਦਾ ਹੈ ਸਬਜ਼ੀ ਬਣਾਉਣਾ,
ਤੇ ਹੁਣੇ ਹਰਜੀ ਹੁਣੇ ਉੱਠਿਆ ਸੀਗਾ ਰਾਤ, ਕਿਉਂਕਿ ਹਰਜੀ ਰਾਤੀ ਕੰਮ ਕਰ ਰਿਹਾ ਸੀ, ਸਵੇਰੇ 4 ਵਜੇ ਸੁੱਤਾ ਸੀ ਹਰਜੀ। ਜਦੋਂ ਪਤਾ ਚੱਲਿਆ ਨਹੀਂ ਜਾਣਾ, ਹਰਜੀ ਦੁਬਾਰਾ ਸੋ ਗਿਆ। ਹੁਣ ਉੱਠ ਕੇ ਹੋ ਗਿਆ ਆਪਣੇ ਕੰਮ ਕਰਨ ਵਾਸਤੇ, ਤੇ ਕੀ ਕਹਿੰਦੇ ਆ ਅਨਾਜ ਨੂੰ ਫਿਰ ਅਸੀਂ 9:30 ਅਨਾਜ ਤਿਆਰ ਸੀਗੀ। ਮੈਂ ਸੋਚਿਆ ਫਿਰ ਉਹਨਾਂ ਨੂੰ ਘਰ ਰੱਖ ਕੇ ਕੀ ਕਰਨਾ, ਉਹਨੂੰ ਮੈਂ ਸਕੂਲ ਭੇਜਤਾ। ਰੋ ਗਈ ਥੋੜ੍ਹਾ ਜਿਹਾ ਰੋ ਕੇ ਕਿ ਮੈਂ ਤਾਂ ਘੁੰਮਣੇ ਜਾ ਰਹੀ ਸੀ, ਆਪ ਮੈਨੂੰ ਸਕੂਲ ਭੇਜ ਰਹੇ ਹੋ। ਹੁਣ 12:30 ਹੋਣ ਵਾਲੇ ਨੇ, ਅਨਾਜ ਦੇ ਆਉਣ ਦਾ ਟਾਈਮ ਹੋਣ ਵਾਲਾ, ਅਤੇ ਮੈਂ ਸਾਰੇ ਕੰਮ ਕਰ ਲਏ ਨੇ। ਅਤੇ ਹੁਣ ਮੈਂ ਕੰਮ ਕਰਕੇ ਮੈਂ ਸੋਚ ਰਹੀ ਹਾਂ ਦੁਬਾਰਾ ਤੋਂ ਪਿੰਡੇ 'ਤੇ ਪਾਣੀ ਪਾ ਲਵਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਤਾਂ ਸਬਜ਼ੀ ਬਣ ਜਾਏ ਅਤੇ ਮੈਂ ਦੁਬਾਰਾ ਤੋਂ ਨਹਾ ਕੇ ਆਵਾਂ ਇੱਕ ਵਾਰੀ ਅਨਾਜ ਦੇ ਆਉਣ ਤੋਂ ਪਹਿਲੇ, ਨਹੀਂ ਤਾਂ ਅਨਾਜ ਨੇ ਵੀ ਵੜ ਜਾਣਾ ਫਿਰ ਤੋਂ। ਅਤੇ ਬਾਕੀ ਸਾਰੇ ਕੰਮ ਹੋਏ ਹੋਏ ਨੇ, ਅਤੇ ਥੋੜ੍ਹਾ ਜਿਹਾ ਦੇਖਾਂਗੇ ਅੱਜ ਮਸ਼ੀਨ ਦਾ ਕੰਮ ਕਰਾਂਗੇ, ਅਨਾਜ ਨੂੰ ਸਵਾ ਕੇ ਜਿਹੜੀ ਮਸ਼ੀਨ ਲਿਆਈ ਸੀ ਮੈਂ ਉਹ ਮਸ਼ੀਨ ਚਲਾ ਕੇ ਦੇਖਾਂਗੇ। ਠੀਕ ਹੈ, ਮਿਲਾਂਗੇ ਫਿਰ ਥੋੜ੍ਹੀ ਦੇਰ ਬਾਅਦ। ਕੀ ਕਰ ਰਹੇ ਹੋ? ਆਏ ਹੈ। ਲਓ ਜੀ, ਮੰਮੀ ਉਹਨਾਂ ਨੇ ਤਾਂ ਜਾਣਾ ਸੀ ਪਰ ਜਾਣਾ ਹੋ ਗਿਆ ਕੈਂਸਲ। ਅਤੇ ਮੈਂ ਪਾਪਾ ਨੂੰ ਨਾ 11:15 ਫੋਨ ਕੀਤਾ ਬੈਂਕ ਤੋਂ, ਮੈਂ ਕਿਹਾ ਪੁੱਛਿਆ ਪਹੁੰਚ ਕੇ, ਮੈਨੂੰ ਕਹਿੰਦੇ ਨਹੀਂ ਜਾਣਾ ਕੈਂਸਲ ਹੋ ਗਿਆ, ਜਿਹਨਾਂ ਕੋਲ ਜਾਣਾ ਅਵੇਲੇਬਲ ਨਹੀਂ ਹੈਗੇ, ਅਤੇ ਹੁਣ ਥੋੜ੍ਹੇ ਦਿਨਾਂ ਤੱਕ ਜਾਣਾ। ਮੈਂ ਕੱਲ੍ਹ ਫਿਰ ਇਹਨੂੰ ਤਿਆਰ ਕੀਤਾ ਸੀ, ਇਹਨੂੰ ਸਕੂਲ ਛੱਡਿਆ। ਤਿਆਰ ਕੀਤੀ, ਸਹੀ ਗੱਲ ਹੈ। ਫਿਰ ਕੀ ਕਰਨਾ ਸੀ ਘਰੇ ਰਹਿ ਕੇ, ਜਦ ਉੱਠ ਗਏ ਰੇਡੀਓ ਗਏ ਤੇ ਸਕੂਲ ਜਾਓ, ਕੱਲ੍ਹ ਦੀ ਛੁੱਟੀ ਹੋ ਗਈ ਸੀ, ਅੱਜ ਜਾਓ, ਹੁਣ ਕੱਲ੍ਹ ਸ਼ਨੀ ਐਤਵਾਰ ਹੈ, ਫਿਰ ਛੁੱਟੀ ਹੈ। ਬਟ ਅਸੀਂ ਤਾਂ ਕੱਲ੍ਹ ਜਾਣਾ ਹੈ, ਕੱਲ੍ਹ ਜਾਣਾ, ਫਿਰ ਸੰਡੇ ਦੀ ਕਿਤੇ ਛੁੱਟੀ ਹੈਗੀ ਸਾਨੂੰ। ਖੇਡੀ ਭਈਆ ਜੰਪ ਮਾਰੋ, ਬੇਚਾਰੀ ਦਾ ਰਹਿਣਾ ਕੁਛ ਨੀ। ਅਗਰ ਦਾਦੀ ਨੇ ਤੇਰੇ ਉੱਪਰ ਜੰਪ ਕਰੀ ਫੇਰ ਅਰੂ, ਅਗਰ ਦਾਦੀ ਤੇਰੇ ਉੱਪਰ ਆ ਗਈ ਫੇਰ ਰਾਤੀ ਛੇਤੀ ਦੇਖ ਹੀ ਲਿਆ ਕਮਰੇ ਦੇ ਹਾਲਾਤ, ਮੇਰੇ ਕਮਰੇ ਦੇ ਹਾਲਾਤ ਬਹੁਤ ਬੁਰੇ ਕੀਤੇ ਦਾਦੀ ਪੋਤੀ ਨੇ। ਸਾਡੇ ਕਮਰੇ 'ਚ ਨਾ ਏਸੀ ਦੇ ਨਾਲ ਸਟੈਬਲਾਈਜ਼ਰ ਲੱਗ ਗਿਆ ਬਈ, ਸਟੈਬਲਾਈਜ਼ਰ ਲੱਗ ਗਿਆ, ਸਟੈਬਲਾਈਜ਼ਰ ਦਿਖਾਤਾ ਮੰਮੀ, ਕਹਿੰਦੇ ਮੰਮੀ ਸਾਡੇ ਬੜੀ ਤੇਜ਼ ਹੋ ਰਹੀ ਆ, ਸਾਰਾ ਕੁਝ ਦਿਖਾ ਦਿੰਦੀ ਸਾਡੇ ਤੋਂ ਪਹਿਲਾਂ ਹੀ। ਹੈ ਮੰਮੀ, ਹੈਂਡ ਫੜੋ ਬਈ। ਮੰਮੀ ਨੇ ਨਾ ਨਿੰਬੂ ਪਾਣੀ ਬਣਾਇਆ, ਮੰਮੀ ਕਹਿ ਰਹੀ ਆ ਹਰਜੀ ਲਈ ਗਲਾਸ ਛੱਡ ਕੇ ਤੂੰ ਵੀ ਨਿੰਬੂ ਪਾਣੀ ਪੀ ਲੈ, ਨਿੰਬੂ ਪਾਣੀ ਪੀਏ ਠੰਡਾ, ਹੈ ਨਾ, ਗਰਮੀਆਂ 'ਚ ਨਿੰਬੂ ਪਾਣੀ ਮਿਲ ਜੇ ਬਣਿਆ ਬਣਾਇਆ, ਹੋਰ ਕੀ ਚਾਹੀਦਾ। ਅੱਜ ਮੰਮੀ ਨੇ ਨਿੰਬੂ ਪਾਣੀ ਬਣਾ ਕੇ ਰੱਖਿਆ, ਚਲੋ ਠੰਡਾ। ਅਰੋ ਨਿੰਬੂ ਪਾਣੀ ਕੀ ਹੈ? ਕੀ ਹੈ? ਨਹੀਂ ਕੈਸਾ ਇਹ, ਮਿੱਠਾ ਖੱਟਾ? ਖੱਟਾ। ਪੀ ਕੇ ਦਿਖਾਈ। ਅੱਛਾ, ਕਹਿੰਦੇ ਹੈਲੋ ਦੋਸਤੋ, ਕਹਿੰਦੇ ਸਾਰਿਆਂ ਨੂੰ ਢੰਗ ਸੇ ਬੋਲੋ, ਹੈਲੋ ਦੋਸਤੋ। ਉਹਨਾਂ ਨੇ ਡਰਾਮੇ ਕਰਨੇ ਛੱਤੀ, ਮੇਰੇ ਉੱਪਰ ਨਾ ਇਹ ਅੱਜ ਗਲਾਸ ਹੈ, ਮੈਂ ਫੜ ਨਹੀਂ ਸਕਦੀ ਤੈਨੂੰ। ਹੈਂ,
ਕਦੀ ਕਦੀ ਜ਼ਿਆਦਾ ਬੱਚੇ ਵਾਂਗ ਨੀ ਬੋਲਦੇ, ਲਾਡ ਚ ਕੁਝ ਜ਼ਿਆਦਾ ਹੀ ਆ ਜਾਂਦੀ ਆ। ਇੱਧਰ ਦੇਖੋ ਅਰੂ ਚਲਾ ਰਹੀ ਹੈ ਲੱਟੂ, ਆ ਲੱਟੂ ਅਰੂ ਲੈ ਕੇ ਆਈ ਸੀ ਉਹਦੇ ਤੋਂ, ਉੱਥੋਂ ਕਿਹੜੀ ਲੇਕ ਸੀਗੀ, ਚਮੇਰਾ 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 ਲੇਕ ਦੇ ਬਾਹਰੋਂ ਲੈ ਕੇ ਆਈ ਸੀ। ਉੱਥੇ ਬੈਠੇ ਆ ਨਾ, ਉਹਨਾਂ ਕੋਲ ਲੱਟੂ ਲਿੱਟਾ ਸੀ ਲੱਕੜ ਦਾ, ਬੜਾ ਸੋਹਣਾ। ਸਾਂਭੀ ਹੋਈ ਹੈ, ਸਹੀ ਗੱਲ ਹੈ। ਆਓ ਉਹ ਸਾਂਭ ਕੇ ਰੱਖਣੀ ਪੈਣੀ। ਨਹੀਂ ਚਲੋ ਕਿਆ ਬਣਾਇਆ ਤਾ ਆਪਣੇ ਦੁਬਾਰ ਕੋ ਫਿਰ? ਰੋਜ਼ ਹੀ ਦਾਲ ਬਣਾ ਲੋ, ਹੁਣ ਰੋਜ਼ ਥੋੜੀ ਕੋਈ ਦਾਲ ਖਾ ਸਕਦਾ। ਦੱਸੋ ਫਿਰ, ਕਹਿੰਦੀ ਦਾਲ ਔਰ ਭਿੰਡੀਆਂ ਦੋਨੋਂ ਲੈ ਕੇ ਆ ਰੋਟੀ ਖਾਣ ਲਈ। ਭਿੰਡੀਆਂ ਨਹੀਂ ਗਈਆਂ, ਦਾਲ ਨਾਲ ਨਹੀਂ ਖਾਈ ਫਿਰ। ਲੋ ਜੀ ਮੰਮੀ ਅੱਜ ਰੱਖ ਕੇ ਬਹਿ ਗਈ ਆ, ਫਾਈਨਲੀ ਇਹਦਾ ਮੂਰਤ ਨਿਕਲ ਆਇਆ ਹੈ। ਨਵੀਂ ਮਸ਼ੀਨ ਮਤਲਬ ਜਿਹੜੀ ਹੁਣ ਆਪਾਂ ਸੈਕਿੰਡ ਹੈਂਡ ਖਰੀਦੀ ਸੀਗੀ, ਮੰਮੀ ਕਹਿੰਦੀ ਮੈਂ ਦੇਖ ਵੈਸੇ ਉੱਥੇ ਚਲਾ ਕੇ ਲੈ ਕੇ ਆਏ ਸੀਗੇ, ਪਰ ਜਦੋਂ ਦੀ ਆਈ ਹੈ ਮੰਮੀ ਨੇ ਚਲਾ ਕੇ ਨਹੀਂ ਦੇਖੀ ਹੈ ਨਾ। ਫਿਰ ਮੰਮੀ ਹੁਣ ਦੇਖਣ ਲੱਗੀ ਆਪਣੇ ਪਜਾਮੇ ਪਜੂਮੇ ਸੀਨ ਲੱਗੀ ਆ। ਮੇਰੀ ਕੁੜਤੀ ਨਵੀਂ ਖਰੀਦੀ ਸੀ, ਮੈਂ ਕਿਹਾ ਉਹ ਵੀ ਟਾਈਟ ਕਰ ਦਿਓ ਮਾੜੀ ਜੀ, ਮੈਂ ਪਾ ਲਾਂਗੀ ਹੈ ਨਾ, ਖੁੱਲੀ ਹੈਗੀ ਜ਼ਿਆਦਾ। ਇੱਧਰ ਦੇਖੋ ਇਹ ਪਹਿਲੀ ਸਾਰਾ ਕੁਛ ਲੈ ਕੇ ਬਹਿ ਗਈ ਆ। ਕੋਸ਼ਿਸ਼ ਕੀਤੀ ਜਾ ਰਹੀ ਹੈ ਮਸ਼ੀਨ 'ਚ ਧਾਗਾ ਪਾਉਣ ਦੀ। ਮੰਮੀ ਬਰੀਕ ਹੀ ਬਹੁਤ ਆ, ਪੂਰਾ ਵੀ ਉਸ ਬਹੁਤ ਬਰੀਕ ਆ ਮੰਮੀ। ਮੇਰੇ ਕੋਲ ਪਊਗਾ ਫਿਰ? ਮੈਨੂੰ ਨਹੀਂ ਲੱਗਦਾ। ਦੇਖੋ ਪੈ ਗਿਆ ਪੈ ਗਿਆ ਪੈ ਗਿਆ ਪੈ ਗਿਆ ਪੈ ਗਿਆ। ਕਿਹੜੇ ਪਾਸੇ ਸੀਗੀ ਸੂਈ? ਇੱਧਰ ਹੈ ਲੱਗਾ, ਤੇਰੇ ਵਾਲੇ ਪਾਸੇ। ਹੈਲੋ, ਚਲੋ ਜੀ ਫਾਈਨਲੀ ਧਾਗਾ ਪੈ ਗਿਆ। ਚਲੋ ਹੁਣ ਸੀ ਕੇ ਦੇਖੀਏ ਮਸ਼ੀਨ। ਪਹਿਲੇ ਉਹ ਪਿੱਲੋ ਰੱਖ ਗਈ ਬੇਬੇ ਆਪਣਾ, ਕਹਿੰਦੀ ਮੇਰਾ ਪਿੱਲੋ ਸੀ ਉਹਦਾ ਪਿੱਲੋ ਫਟ ਗਿਆ ਉਹਦਾ। ਪਹਿਲੇ ਉਹਦਾ ਪਿੱਲੋ ਨੂੰ ਹੀ ਸੀਨ ਮਾਰ ਲਾ। ਬਾਕੀ ਸਾਰੀਆਂ ਗੱਲਾਂ ਬਾਅਦ ਚ। ਹਾਂ ਮੰਮੀ ਚੱਲ ਪਈ ਜੀ, ਚੱਲ ਪਈ ਚੱਲ ਪਈ। ਲੋ ਜੀ ਚੱਲ ਪਈ, ਹੁਣ ਸਾਰਿਆਂ ਨੂੰ ਟਾਕੀਆਂ ਟੁਕੀਆਂ ਲੱਗਣੀਆਂ ਕੱਪੜਿਆਂ ਨੂੰ ਜਿਹੜੀਆਂ ਰਹਿ ਗਈਆਂ। ਨਹੀਂ ਸਾਰੀਆਂ ਲੱਗਣੀਆਂ, ਸਾਰੀਆਂ ਚਲਾਉਣ ਵਾਲੀ ਜਿੱਥੇ ਹੱਥ ਨਾਲ ਚਲਾਉਣੀਆਂ ਲੈ ਆਵਾਂਗੀ ਪੈਦਲ ਮੇਰਾ ਨਾ। ਹਾਂ ਹਾਂ, ਜਿਹੜੀ ਪਹਿਲੇ ਵਾਲੀ ਸੀ ਨਾ, ਉਹਦੇ 'ਚ ਲੱਗਿਆ ਹੋਇਆ ਸੀ ਨਾ ਥੱਲੇ ਪੈਰ ਨਾਲ ਘੁਮਾਉਣ ਨੂੰ ਮੋਟਰ, ਹੈ ਨਾ, ਉਹ ਪੈਰ ਨਾਲ ਪੈਰ ਦਬਾਈ ਜਾਓ ਅਤੇ ਉਹ ਪੈਰ ਨਾਲ ਚੱਲਦੀ ਸੀਗੀ। ਅਰੂ ਤੇਰਾ ਓਹੋ ਲਾਈਟ ਵਾ ਚੱਲੀ ਗਈ, ਸੀ ਲਓ ਕੱਪੜੇ। ਰੁਕੋ ਜਰਾ, ਚਾਨਣਾ ਕਰਦੇ ਹਾਂ ਅਸੀਂ, ਜਿਹੜਾ ਰੁਕੋ ਵੇਟ ਕਰੋ। ਆਲੋ ਲਾਈਟ ਚੱਲੀ, ਹੋ ਗਿਆ ਚਾਨਣਾ, ਹੋ ਗਿਆ ਹੁਣ ਲਾਈਟ ਆਏਗੀ ਤੇ ਕੱਪੜੇ ਸੀ ਹੋਣਗੇ ਦੁਬਾਰਾ ਤੋਂ। ਅਨਾਜ ਦਾ ਪਿੱਲੋ ਤਾਂ ਹੋ ਗਿਆ ਬਈ, ਚਲੋ ਮੁੰਝੇ ਸੀਨਾ ਆਤਾ ਹੈ। ਲੈ ਮੈਂ ਤਾਂ ਇਹ ਵੀ ਕਹੀ ਜਾਂਦੀ ਹਾਂ ਮਸ਼ੀਨ ਨਹੀਂ ਚੱਲੇਗੀ, ਆ ਕਿਹੜਾ ਬਿਜਲੀ ਤੇ ਫਿਰ ਨਿਕਲ ਗਿਆ। ਆ ਗਈ ਮੰਮੀ, ਆ ਗਈ ਲਾਈਟ, ਆ ਗਈ ਆਏ ਆ ਗਈ ਆਏ ਨਹੀਂ ਅਰੂ ਦਾਦੀ ਕਾ ਹੈਂਡ ਹੈ ਵੀ ਨਹੀਂ ਚਲਾਣਾ, ਸੂਈ ਡਾਲ ਰਹੀ ਦਾਦੀ, ਧਾਗਾ ਡਾਲ ਰਹੀ ਦਾਦੀ। ਹਾਂ ਐ ਐ ਪੂਰਾ ਸੂਟ ਚੀਨਾ ਚਾਹੀਦਾ, ਟੋਟਾ ਮੈਸ ਇੱਕ ਹਾਂ ਪੂਰਾ ਜੰਮਾ। ਅੱਛਾ
चैनल को सब्सक्राइब करो, वीडियो को लाइक करो, यार कह रही है यार टाइप करियो, टाइप करियो तो चाहिए चीनी है चूच और टाइप करियो ठीक है। अब मुझे पूछानी शादी है मुझे पूछाना बोलने तो बहुत सारा बोलना जो बच्चे ना बच्ची तो नहीं अच्छा से बोला सुन ये मम्मा का है ना मम्मी का बच्ची तो बात है आपको कैसा सूट चाहिए टाइप करो आपको जी पाना है ना सूट टाइप करो पीछे ना गिर जाए हो गया ना नहीं पाना फिर नहीं पाओ ठीक है पाना फिर पाओ पाना तो पाओ नहीं पाना फिर ना पाओ गंदी जब अच्छा है हाँ। फिर पाओ जब अच्छा निकला फिर दूसरी जगह पाओ हाँ जब अच्छा नहीं निकलेगा तो दूसरी जगह पाओ जब शादी के पास जाते हैं जब नहीं पाते हाँ वेरी गुड मुझे पूरी मुझे पूरी यार मुझे मुझे बहुत सारा सारे भी ठीक है और क्या भी खा दे एक तो बच्चे ना और तो नहीं आते आला सूच तो है ना ची एक तो ऐसे सूच से सेते हैं हाँ हाथ पड़ा कला ऐसे सेते हैं ठीक तो बच्चे ना तो सूच सेते हैं बच्चे अभी सोचते हैं रे इसीलिए मैंने सीढ़ी उछो अच्छा ठीक है ला मैं पाके दिखा दा दादी नु किन्ना खुल्ला वक्त दिखा ले कि केड़ा केड़ा ग्लास सब तो पहले पड़ेगा मम्मी कौन है दे जन्ना दिमाग लगाए कि केड़ा ग्लास पहले पड़ेगा लगाए ना ना मैं तो नहीं लगदा फिर भी मेरा अद्दा दिमाग बैंक वाले खा जंदे चल अद्दा मैं खा लेनी है दस नहीं फिर मेरा दिमाग ही नहीं रहना फिर पूरा ही चले जाना चल कोई नहीं पागल तंग नहीं होंगी चल दस मेरे हिसाब से 6 नंबर का बनना चाहिए अच्छा मेरे हिसाब से 7 नंबर का कैसे कैसे देख ये इधर से डाला ये नीचे इधर से इसमें आया हाँ 7 नंबर का ये भी नीचे हाँ वो उधर का नीचे हाँ पर वो बंद है देखो क्या बंद है वो बंद है उसका पोर्शन नहीं खुला हुआ अच्छा उसका पोर्शन ही बंद है उसका पोर्शन बंद है तो तीसरा भरेगा ना पहले तेरे 6 नंबर भरेगा तेरे हिसाब से नहीं 6 नंबर नहीं भरेगा क्या मम्मी मेरे काम ले ले उठाए देख तो सोच तो सही ना ना मैं नहीं सोच फिर भी कुछ तो आईडिया देखो ये भी बंद है ठीक है ये वाला 5 और 7 तो बंद है तो ये तो भर ही नहीं सकते हाँ 5 और 7 तो भर ही नहीं सकते तो जितनी देर में ये तीसरे वाला ऊपर आएगा उतनी देर में ये भी आ जाएगा हैं ये ही भरेगा 6 मई क्योंकि इधर इधर का तो तब भरेगा ना जब ग्लास यहाँ तक भरेगा हाँ फिर ग्लास यहाँ तक तो भरेगा ही नहीं इधर नीचे जाएगा ठीक है फिर वो उतना ऊपर आएगा तो 4th भरेगा 5वां तो बंद पहली बात तो ऊपर तक पहुँचने तक भी पहले तो यहाँ से ही तीसरे में आ जाएगा हाँ तो ये 6वां भरेगा देखते हैं ये जब आईएसए का एग्जाम होता है ना हाँ।
तो ये क्वेश्चन पूछते हैं। अच्छा इज इट देखते हैं इसमें लोगों ने क्या आंसर दिया। सात नंबर पागल। सात कैसे भरेगा? सात तीन नंबर वाला पहले भर जाएगा भाई। जनता इतने डिबेट कर रही आजा आजा तंग कर रही है। देखो अर्जी नू क्या कर रही है। अर्जी ने तंग कर ਨੀਂਦ ਕਿਉਂਕਿ ਮੇਰੇ ਤਾਂ ਕੱਲ ਛੁੱਟੀ ਨਹੀਂ ਆ। ਮੈਂ ਤੇ ਜਾਣਾ ਉਹਦੀ ਤਾਂ ਚਲੋ ਛੁੱਟੀ ਆ ਆਰਾਮ ਨਾਲ ਉੱਡ ਜਾਏਗੀ ਲੇਕਿਨ ਆਪਾਂ ਤੇ ਜਾਣਾ ਹੈ ਨਾ ਤੇ ਹੁਣ ਆ ਕੇ ਲੇਟੇਗੀ ਤੇ ਅਸੀਂ ਸੋ ਸਕਦੇ ਹਾਂ ਨਹੀਂ। ਹਰਜੀ ਨੂੰ ਤੰਗ ਕਰ ਆ ਜਾ ਹੁਣ ਲਾ ਲਈ ਉਹਨੇ ਗੁੰਡੀ। ਅੱਛਾ ਬਾਹਰ ਹੀ ਆ ਉਹ ਆ ਜਾ ਲੋ ਜੀ ਅਰਨਾਸ ਕੌਰ ਨੂੰ ਮਸਾਂ ਆਪਾਂ ਲਟਾਇਆ ਅੱਡੀ ਜ਼ੋਰ ਜ਼ੋਰ ਦੀ ਗੱਲ ਹੋ ਰਹੀ ਸੀ ਤੇ ਸ਼ੁਰੂ ਹੋ ਗਈ। ਤੇਰੀ ਨਹੀਂ ਬਣਾ ਰਹੀ ਮੈਂ ਆਪਣੀ ਬਣਾ ਰਹੀ ਆਪਣੀ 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 ਤੇ ਬਈ ਚਲੋ ਰਾਤ ਹੋ ਗਈ ਹੈ ਮੈਂ ਇੱਥੇ ਵਲੌਗ ਦਾ ਐਂਡ ਕਰਦੀ ਹਾਂ ਤੇ ਆਹੀ ਹੁਣ ਡੋਲਾ ਪਿੱਟਣਾ ਪਾ ਰਹੀ ਹੈ ਸੋ ਫਟਾਫਟ ਵਲੌਗ ਖਤਮ ਕਰ ਦਿਓ। ਤੁਸੀਂ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਦਿਨ ਰਹਿ ਗਿਆ ਓਨਲੀ ਸਾਡੀ ਐਨਵਰਸਰੀ ਨੂੰ। ਅਰਜੀਤ ਦਾ ਪੋਸਟਮਾਰਟਮ ਹੋ ਗਿਆ ਨਾ ਰਾਤੀ ਬਹਿਣਾ ਸੀ ਉਹਨਾਂ ਨੇ ਮਤਲਬ ਆ ਜਾਣਾ ਸੀਗਾ ਨਿਕਲ ਪੈਣਾ ਸੀ ਦਿੱਲੀ ਤੋਂ ਨਹੀਂ ਨਿਕਲ ਰਹੇ। ਕੱਲ੍ਹ ਦਾ ਵੀ ਕੁਛ ਨਹੀਂ ਪਤਾ ਪਤਾ ਨਹੀਂ ਸਾਡੀ ਐਨਵਰਸਰੀ ਕਿੱਦਾਂ ਦੀ ਜਾਂਦੀ ਹੈ ਨੋ ਆਈਡੀਆ ਤੇ ਚਲੋ ਦੇਖਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ। ਚੈਨਲ ਸਬਸਕ੍ਰਾਈਬ ਕਰ ਦਿਓ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ ਇੰਸਟਾਗ੍ਰਾਮ 'ਤੇ ਫੋਲੋ ਕਰ ਦਿਓ। ਟਾਟਾ ਬਾਏ ਬਾਏ ਨੇ ਬਹੁਤ ਰੌਲਾ ਪਿੱਟਣਾ ਪਾਇਆ ਹੋਇਆ ਆਪਾਂ ਕੱਲ੍ਹ ਮਿਲਦੇ ਹਾਂ ਠੀਕ ਹੈ ਬਾਏ।